Minuto.
ਕਰ ਲੈ ਹੁਣ ਯਾਰ ਮੇਰੇ ਤੇਰੀ ਮੁੰਡੇ ਨੂੰ ਦੱਸ ਕੇ ਜਾਵੇਂ ਜਿਹੜਾ ਉਹ ਨਹੀਂ ਸੀ ਨਾ ਵੇ ਮੈਨੂੰ ਨਹੀਂ ਪਤਾ ਭਾ Ele arrifou uma outra vez por dentro.
ਆ ਵਧੀਆ ਨਹੀਂ ਪਿੱਛੇ ਹੋਣੀ ਲਾਗ ਲੱਗਾ ਇੱਥੇ ਨਾਲ ਤੁਸੀਂ ਲਾਓ ਆਪਣੇ ਕੋਲ ਲੈ ਲੈ ਬੁੱਢੀ ਦਾ ਤਾਂ ਸਾਹਮਣੇ ਖਾਣੇ ਨੂੰ ਕੱਟ ਦੋ ਲੈ